सो शुरुआत करते हैं तुहाडे शहर तुहाडे मुद्दे प्रोग्राम की। तुहानू दस दईए असी इलाकियां दीआं समस्यावां नूं विखाउंदे हाँ ते उहनां दे हल लई प्रशासन तक आवाज़ भी पहुँचाउंदे हाँ। प्रोग्राम की इस लड़ी तहत अज तुहानू जिला मानसा लै चलदे हाँ जिथे रेहड़ी वालियां नूं कोई पक्की थां ना मिलण कारण रेहड़ी वाले सड़क ते दुकानां अगे रेहड़ी लाउण लई मजबूर ने, जिस नाल ना सिर्फ ट्रैफिक की समस्या पैदा हो रही है सगों आउण जाण वाले लोगों भी खज्जल खुआर होना पै रहा है। इस संबंधी रेहड़ी वालियां ते दुकानदारां दा की कहना है, आओ एक बार जरूर सुनते। जिला मानसा च रेहड़ी वालियां दी समस्या एक गंभीर समस्या है। रेहड़ी वालियां नूं कोई मुकम्मल थां ना मिलण कारण ओह सड़कां ते दुकानां अगे रेहड़ी लाउण नूं मजबूर ने, जिस कारण जिथे ट्रैफिक की समस्या पैदा हो रही है उथे आउण जाण वाले लोगों नूं भी मुश्किलां दा सामना करना पै रहा है। रेहड़ी वालियां दा कहना है कि निगम ते प्रशासन रेहड़ी वालियां दी समस्या हल करन च असमर्थ रहा है। उन्हां प्रशासन वल्लों दित्ती थां नूं भी सुविधावां तों सखणा करार दित्ता है। जिहड़ी जगह प्रशासन ने सानूं दित्ती है वह जगह बिल्कुल ही नाकाफ़ी है। पहली गल तो वो इतनी जगह नहीं है, बाकी ना सहूलतों पक्षों बहुत ही ज़्यादा घटिया, वो उत्थे गुजारा नहीं हो सकता। सानूं तो यह लगता जी सानूं प्रशासन कोई पक्की जगह दे दे कोई खड़न वास्ते, असी बाजार ना खड़िए साडे दुकानदार साडे नाल लड़ाई करना, तो साडा प्रशासन ने सानूं सब्जी मंडी कहिंदा जी साडा उत्थे टाइम पास नहीं हुंदा, उत्थे गाहक नहीं आंदा जी, सानूं पुरानी दाणा मंडी दित्ती जावे। दूजे पासे दुकान वालियां दा कहना है कि रेहड़ी वाले दुकानां अगे रेहड़ी लाउंदे ने जिस कारण मजबूरन रेहड़ी हटाउणी पैंदी है। ਉਹਨਾਂ ਦਾ ਕਹਿਣਾ ਹੈ ਕਿ ਇਸ ਨਾਲ ਸਕੂਲੀ ਬੱਚਿਆਂ ਨੂੰ ਵੀ ਕਈ ਦਿੱਕਤਾਂ ਆਉਂਦੀਆਂ ਨੇ। ਤਾਂ ਇੱਕ ਪਾਸੇ ਰੇੜੀਆਂ ਖੜ ਜਾਂਦੀਆਂ, ਦੂਜੇ ਪਾਸੇ ਟੈਕਸੀਆਂ ਖੜ ਜਾਂਦੀਆਂ ਤੇ ਗੰਦ ਦੇ ਢੇਰ ਲੱਗੇ ਹੋਏ ਨੇ, ਟੱਠਿਆਂ ਦੀ ਭਰਮਾਰ ਰਹਿੰਦੀ ਹੈ ਜਿਹਦੇ ਨਾਲ ਆਉਣ ਜਾਣ ਵਾਲੇ ਏਰੀਏ ਨੂੰ ਬਹੁਤ ਦਿੱਕਤ ਆਉਂਦੀ ਹੈ, ਲੋਕ ਜਿਹੜੇ ਨੇ ਬੜੇ ਪਰੇਸ਼ਾਨ ਹੁੰਦੇ ਨੇ। ਇਹਦਾ ਤਾਂ ਇਹੀ ਹੈ ਜੀ ਵੀ ਟ੍ਰੈਫਿਕ ਵਿਵਸਥਾ ਵੀ ਆਪਾਂ ਬਣਾ ਕੇ ਰੱਖਣੀ ਹੈਗੀ, ਜਦੋਂ ਰੇੜੀਆਂ ਦੇ ਪੱਕੇ ਅੱਡੇ ਬਣ ਜਾਂਦੇ ਨੇ ਉਹਦੇ ਨਾਲ ਟ੍ਰੈਫਿਕ ਦੀ ਦਿੱਕਤ ਆ ਰਹੀ ਹੈਗੀ। ਇਹਨੂੰ ਅਨਾਜ ਮੰਡੀਆਂ ਦੇ ਵਿੱਚ ਇਹਨਾਂ ਨੂੰ ਜਗ੍ਹਾ ਦਿੱਤੀ ਜਾ ਸਕਦੀ ਹੈਗੀ, ਚਾਰੇ ਅਨਾਜ ਮੰਡੀਆਂ ਦੇ ਵਿੱਚ। दूजे पासे निगम दे अधिकारी दा कहना है कि रेहड़ी वालियां नूं इक वक्खरी थां अलॉट कीती गई है ते उन्हां अनुसार बण दी सुविधावां दा प्रबंध भी कीता जा रहा है। असीं इमीडिएटली अरेंजमेंट कर रहे हां, कोई दिक्कत नहीं, इन्हां दे रेहड़े लगन तों पहलां असीं अरेंजमेंट कर देंगे और असीं बड़ी जल्दी रेहड़ी वालों कहना चाहुंदे हां भी तुसीं आपदी उत्थे जाके रेहड़ियां शुरू करो तां कि शहर च कोई ट्रैफिक दी समस्या ना आवे। लोड़ है प्रशासन रेहड़ी वालियां ते बाकी दुकानदारां ते ध्यान देवे ते जल्द तो जल्द रेहड़ी वालियां नूं कोई सुचज्जी थां अलॉट करे तां जो आम लोकां ते रेहड़ी वालियां दी समस्या दूर हो सके। मानसा तो विनोद गोयल दी रिपोर्ट, जी मीडिया। सो इसे ते विनोद गोयल साडे पत्रकार मानसा तो साडे नाल जुड़ चुके ने, वो सानू मौजूदा हालात भी जरूर दिखाउणगे ते उत्थों दे लोक की कहिंदे ने, ट्रैफिक मुलाजम भी कहिंदे ने ते नाल जो रेहड़ी वाले ने वो की कहिंदे ने। जी बिल्कुल विनोद, बहुत बहुत स्वागत है तुहाडा। सब तो पहलों गल करांगे रेहड़ी वालियां दी, समस्या जो है वो लगातार लोगों को परेशानी का सामना करना पै रहा, चाहे रेहड़ी वाले होण चाहे दुकानदारों के नजायज़ कब्जे होण जो उन्होंने बाहर समान लगाया होंदा है, लोग की कहिंदे ने मानसा दे परेशान ने। जी पर दसना चाहूंगा कि यह समस्या जी है काफ़ी लंबे समय तो मानसा के लोगों घटित हो रही है। रेहड़ी जी है, रेहड़ी वालों ने प्रशासन वालों पहला भी कोई जगह उपलब्ध नहीं कराई गई थी, लेकिन उस करके ही जो रेहड़ी वाले से वह किसी ना किसी बाजार के कलिया के मोड़ों उत्ते जिते भी जिथे भी जगह मिलती थी उत्थे अपनी रेहड़ी लगा लेंगे सी। लेकिन पिछले काफ़ी समय तो रेहड़ी वाले वालों रेलवे की जी जगह सी उत्ते कब्जा करके उत्थे उन्होंने पूरी मार्केट बना के जी आप रेहड़िया वगैरह खड़िया करते थे। लेकिन हुण पिछले हफ्ते की गल की जाए, हफ्ता पहला रेलवे ने जी आपकी जगह से वह सारी खाली करवा ली तो उत्थों जो कब्जा से वह खत्म करवाता। उस तो बाद जो रेहड़ी वाले है वह हूँ बख बाजारों के चाहे ਭੀੜੀਆਂ ਗਲੀਆਂ ਹੋਣ ਜਾਂ ਮੇਨ ਬਾਜ਼ਾਰ ਹੋਣ ਜਾਂ ਕੁਛ ਵੀ ਹੋਵੇ ਉੱਥੇ ਹੁਣ ਆਪਦੀਆਂ ਰੇਹੜੀਆਂ ਨੇ ਹੈਗਾ ਖੜਾ ਕਰਕੇ ਉੱਥੇ ਆਪਦਾ ਕਾਰੋਬਾਰ ਕਰ ਰਹੇ ਨੇ, ਜਿਸ ਨੂੰ ਲੈ ਕੇ ਜਿਹੜੇ ਲੋਕ ਨੇ ਮਾਨਸਾ ਦੇ ਜਿਹੜੇ ਲੋਕ ਨੇ ਉਹ ਕਾਫ਼ੀ ਤਕਲੀਫ ਦੇ ਵਿੱਚ ਨੇ, ਕਿਉਂਕਿ ਉਹਨਾਂ ਨੂੰ ਜਿਹੜਾ ਆਉਣ ਜਾਣ ਦਾ ਰਸਤਾ ਹੈ ਉਹ ਪੂਰੀ ਤਰ੍ਹਾਂ ਨਹੀਂ ਮਿਲਦਾ, ਰੇਹੜੀਆਂ ਕਰਕੇ ਜਿਹੜੇ ਜਾਮ ਲੱਗ ਜਾਂਦੇ ਨੇ। ਸਾਡੇ ਨਾਲ ਕੁਛ ਲੋਕ ਵੀ ਜੁੜੇ ਨੇ ਜਿਨ੍ਹਾਂ ਨਾਲ ਆਪਾਂ ਗੱਲ ਕਰਕੇ ਜਾਣ ਲੈਂਦੇ ਹਾਂ। ਸੰਜੀਵ ਜੀ, ਕੀ ਸਮੱਸਿਆਵਾਂ ਜਿਹੜੀਆਂ ਤੁਹਾਡੇ ਲੋਕਾਂ ਨੂੰ ਆਉਂਦੀਆਂ ਨੇ ਰੇਹੜੀਆਂ ਕਰਕੇ? ਰੇਹੜੀਆਂ ਕਰਕੇ ਜਿਹੜੀ ਸਭ ਤੋਂ ਵੱਡੀ ਦਿੱਕਤ ਆਉਂਦੀ ਹੈ ਵੀ ਜੇ ਕੋਈ ਆਪਾਂ ਐਮਰਜੈਂਸੀ ਦੇ ਵਿੱਚ ਕੋਈ ਪੇਸ਼ੈਂਟ ਜੇ ਲੈ ਕੇ ਜਾਣਾ ਹੈ ਜਾਂ ਕੋਈ ਮੰਨ ਲਓ ਕਿਸੇ ਵੀ ਤਰ੍ਹਾਂ ਦਾ ਕੋਈ ਰੇਲਵੇ ਲਾਈਨ ਤੋਂ ਪਰਲੇ ਪਾਸੇ ਜਾ ਕੇ ਕੰਮ ਕਰਨਾ ਹੈ ਤਾਂ ਉਹ ਜਾਣ ਨੂੰ ਕੋਈ ਰਸਤਾ ਨਹੀਂ ਹੁੰਦਾ ਕਿਉਂਕਿ ਬੜਾ ਇੱਕ ਜਾਮ ਲੱਗਿਆ ਹੁੰਦਾ ਹੈ। ਇਹ ਸਭ ਤੋਂ ਵੱਡੀ ਦਿੱਕਤ ਹੈ ਜਿਹਦਾ ਕਿ ਪ੍ਰਸ਼ਾਸਨ ਵੱਲੋਂ ਹੱਲ ਕੀਤਾ ਜਾਣਾ ਚਾਹੀਦਾ ਹੈ। ਸੰਜੀਵ ਜੀ, ਜੇ ਗੱਲ ਕੀਤੀ ਜਾਵੇ
नगर कौंसल वालों काफी समय तो बाद जी समस्या का हल करने की कोशिश की गई है। 155 रेहड़ियों वास्ते जी मानसा की पुरानी सब्जी मंडी है वह जगह रेहड़ी वालों अलॉट की है, लेकिन यह लोग उत्थे भी नहीं जाना चाहते, की कहने चाहोगे? रेहड़ी वाले वीर मेरी बेनती है भी क्योंकि ट्रैफिक के बहुत विघन पैदा, मानसा के सारे लोग ये तो परेशान ने, लंघन टप्पण में दिक्कत आती है, उन्होंने तुरंत प्रशासन की गल मानते हुए जो उन्होंने थान पुरानी सब्जी मंडी लाट की गई है उन्होंने उत्थे शिफ्ट हो जाना चाहिए। ਵਿੰਦਰਪਾਲ ਜੀ ਕਾਫੀ ਲੰਬੇ ਸਮੇਂ ਦੀ ਸਮੱਸਿਆ ਹੈਗੀ ਹੈ ਜਿਹੜੀ ਰੇਹੜੀਆਂ ਵਾਲਿਆਂ ਦੀ ਹੈਗੀ ਹੈ, ਲੇਕਿਨ ਹੁਣ ਜਿਵੇਂ ਨਗਰ ਕੌਂਸਲ ਨੇ ਉਹਨਾਂ ਨੂੰ ਜਗ੍ਹਾ ਦਿੱਤੀ ਹੈ, ਕਿਉਂ ਨਹੀਂ ਜਾਂਦੇ ਜਦਕਿ ਨਗਰ ਕੌਂਸਲ ਦਾ ਕਹਿੰਦਾ ਵੀ ਜਿਹੜੀਆਂ ਬੁਨਿਆਦੀ ਸਹੂਲਤਾਂ ਨੇ ਉਹ ਵੀ ਉੱਥੇ ਉਪਲਬਧ ਕਰਾਈਆਂ ਜਾਣਗੀਆਂ? ਇਹ ਜੋ ਜਗ੍ਹਾ ਹੈਗਾ ਜੀ 15 ਫੁੱਟ ਸਾਰਾ ਰੋਡ ਹੈਗਾ ਜੋ ਕਿ ਮੇਨ ਰੋਡ ਤੋਂ ਉੱਤੋਂ ਦੀ ਲੋਕ ਜਾਂਦੇ ਆ, ਸਾਡੀ ਬਹੁਤ ਵੱਡੀ ਸਮੱਸਿਆ ਹੈਗੀ। ਰੇਲਵੇ ਨੇ ਪਿਛਲੇ ਦਿਨਾਂ ਦੇ ਵਿੱਚ ਰੇਹੜੀ ਵਾਲਿਆਂ ਨੂੰ ਉਠਾ ਕੇ ਇਸ ਰੋਡ ਉੱਤੇ ਰੇਹੜੀ ਵਾਲੇ ਆ ਗਏ, ਜਦੋਂ ਕਿ ਪ੍ਰਸ਼ਾਸਨ ਨੇ ਨਗਰ ਕੌਂਸਲ ਨੇ ਇਹਨਾਂ ਰੇਹੜੀਆਂ ਨੂੰ ਜਗ੍ਹਾ ਦਿੱਤੀ ਸੀ ਉਹਦੇ ਵਿੱਚ ਪੂਰੀ ਕੋਈ ਦਿੱਕਤ ਨਹੀਂ, ਫਿਰ ਵੀ ਰੇਹੜੀ ਵਾਲੇ ਨਹੀਂ ਜਾ ਰਹੇ। ਮੈਂ ਪ੍ਰਸ਼ਾਸਨ ਤੋਂ ਮੰਗ ਕਰਦਾ ਹਾਂ ਕਿ ਰੇਹੜੀ ਵਾਲਿਆਂ ਨੂੰ ਛੇਤੀ ਤੋਂ ਛੇਤੀ ਜਿੱਥੇ ਵੀ ਜਗ੍ਹਾ ਦਿੱਤੀ ਹੈ ਉੱਥੇ ਜਾਣਾ ਜਾਇਆ ਜਾਵੇ ਜੀ। ਪਰ ਹੁਣ ਜਿਸ ਤਰ੍ਹਾਂ ਤੁਸੀਂ ਸੁਣਿਆ ਵੀ ਇਹਨਾਂ ਦਾ ਤਾਂ ਇਹੀ ਕਹਿਣਾ ਕੋਈ ਜਿਹੜੀਆਂ ਰੇਹੜੀਆਂ ਨੇ ਉਹ ਜਿਹੜੀ ਸਰਕਾਰ ਵੱਲੋਂ ਜਗ੍ਹਾ ਅਲਾਟ ਕੀਤੀ ਗਈ ਹੈ, ਪ੍ਰਸ਼ਾਸਨ ਵੱਲੋਂ ਜਗ੍ਹਾ ਅਲਾਟ ਕੀਤੀ ਗਈ ਹੈ, ਉੱਥੇ ਉਹਨਾਂ ਨੂੰ ਭੇਜਿਆ ਜਾਵੇ ਤਾਂ ਕਿ ਜਿਹੜੀਆਂ ਸ਼ਹਿਰ ਦੀਆਂ ਗਲੀ ਬਾਜ਼ਾਰ ਨੇ ਉਹਨਾਂ ਦੇ ਵਿੱਚ ਲੋਕਾਂ ਨੂੰ ਆਉਣ ਜਾਣ ਦੀ ਸਮੱਸਿਆ ਨਾ ਆਵੇ ਜੀ। ਕਰੋ ਜੀ ਪਰ ਵਿਨੋਦ, ਜੇਕਰ ਗੱਲ ਪ੍ਰਸ਼ਾਸਨ ਦੀ ਕਰੀਏ ਤਾਂ ਪ੍ਰਸ਼ਾਸਨਿਕ ਅਧਿਕਾਰੀ ਇਸ 'ਤੇ ਕੀ ਕਹਿੰਦੇ ਨੇ ਕਿ ਰੁਜ਼ਗਾਰ ਖੋਹਣ ਨੂੰ ਫਿਰਦੇ ਨੇ ਜਾਂ ਉਹਨਾਂ ਨੂੰ ਕੋਈ ਜਗ੍ਹਾ ਅਲੋਟ ਕੀਤੀ ਗਈ ਹੈ? ਹਾਲਾਂਕਿ ਫੋਕੇ ਦਾਅਵੇ ਹੁੰਦੇ ਨੇ ਕਿ ਅਸੀਂ ਜਗ੍ਹਾ ਅਲੋਟ ਕਰ ਦਿੱਤੀ ਹੈ, ਕੰਮ ਚੱਲ ਰਿਹਾ ਹੈ, ਪਰ ਗਰੀਬ ਜੋ ਆਦਮੀ ਹੈ ਉਸਨੇ ਰੇਹੜੀ ਲਗਾ ਕੇ ਹੀ ਆਪਣੀ ਰੋਟੀ ਖਾਣੀ ਹੈ। ਜੇਕਰ ਪ੍ਰਸ਼ਾਸਨਿਕ ਅਧਿਕਾਰੀਆਂ ਦੀ ਗੱਲ ਕਰੀਏ ਤਾਂ ਉਹ ਕੀ ਕਹਿੰਦੇ ਨੇ? ਅਗਰ ਪਰਮ ਗੱਲ ਕੀਤੀ ਜਾਵੇ ਜਿੱਥੇ ਹੁਣ ਰੇਹੜੀਆਂ ਲੱਗਦੀਆਂ ਸੀ ਰੇਲਵੇ ਫਾਟਕ ਦੇ ਕੋਲੇ, ਉੱਥੋਂ ਸਿਰਫ 500 ਜਾਂ 600 ਮੀਟਰ ਦੀ ਦੂਰੀ ਤੇ ਉਹ ਜਗ੍ਹਾ ਅਲੋਟ ਕੀਤੀ ਗਈ ਹੈ ਜਿੱਥੇ ਹੁਣ ਰੇਹੜੀ ਵਾਲਿਆਂ ਨੂੰ ਪੁਰਾਣੀ ਸਬਜ਼ੀ ਮੰਡੀ ਵਿੱਚ ਭੇਜਿਆ ਗਿਆ। ਲੇਕਿਨ ਜਿਹੜੀ ਰੇਹੜੀ ਵਾਲਿਆਂ ਦੀ ਮੰਗ ਹੈ ਉਹ ਇਹੀ ਹੈ ਵੀ ਉਹ ਜਿਹੜੀ ਜਗ੍ਹਾ ਉਹ ਸੇਫ ਨਹੀਂ ਹੈਗੀ, ਤੇ ਸਾਨੂੰ ਜਿਹੜੀਆਂ ਸ਼ਹਿਰ ਦੀਆਂ 4 ਅਨਾਜ ਮੰਡੀਆਂ ਸ਼ਹਿਰ ਦੇ ਵਿੱਚ 4 ਬਣੀਆਂ ਹੋਈਆਂ ਵੀ ਉਹਨਾਂ ਦੇ ਵਿੱਚ ਜਗ੍ਹਾ ਅਲਾਟ ਕੀਤੀ ਜਾਵੇ। 4 ਮੰਡੀਆਂ ਦੇ ਵਿੱਚ ਬੇਸ਼ੱਕ ਚਾਹੇ ਥੋੜੀਆਂ ਥੋੜੀਆਂ ਰੇਹੜੀਆਂ ਖੜਨ, ਪਰ ਉਹ ਉੱਥੇ ਜਾਣਾ ਨਹੀਂ ਚਾਹੁੰਦੇ ਤੇ ਉੱਥੇ ਹੀ ਜਿਹੜਾ ਆਪਦਾ ਕਾਰੋਬਾਰ ਹੈ ਪੁਰਾਣੀਆਂ ਅਨਾਜ ਮੰਡੀ ਦੇ ਵਿੱਚ ਜਾ ਕੇ ਕਰਨਾ ਚਾਹੁੰਦੇ ਨੇ, ਜਿਹਦੇ ਲਈ ਪ੍ਰਸ਼ਾਸਨ ਤਿਆਰ ਨਹੀਂ ਹੈਗਾ। ਪ੍ਰਸ਼ਾਸਨ ਨੇ ਉਹ ਸਬਜ਼ੀ ਮੰਡੀ ਵਾਲੀ ਜਗ੍ਹਾ ਦਿੱਤੀ ਹੈ ਤੇ ਉਹਨਾਂ ਨੂੰ ਕਿਹਾ ਵੀ 155 ਰੇਹੜੀਆਂ ਜਿਹੜੀਆਂ ਉੱਥੇ ਖੜੀਆਂ ਕੀਤੀਆਂ ਜਾ ਸਕਦੀਆਂ ਨੇ ਤੇ ਉੱਥੇ ਜਾ ਕੇ ਤੁਸੀਂ ਜਾਓ, ਤੇ ਅਗਰ ਕੋਈ ਬੁਨਿਆਦੀ ਸਹੂਲਤਾਂ ਦੀ ਘਾਟ ਹੋਊਗੀ, ਚਾਹੇ ਸੀਵਰੇਜ ਹੋਵੇ, ਚਾਹੇ ਵਾਟਰ ਸਪਲਾਈ ਹੋਵੇ, ਚਾਹੇ ਲਾਈਟਾਂ ਦਾ ਕੰਮ ਹੈ, ਉਹ ਵੀ ਕਰਵਾਇਆ ਜਾਊਗਾ ਜੀ। ਪਰਮ ਵਿਨੋਦ, ਤੁਹਾਡੇ ਨਾਲ ਕਾਫੀ ਲੋਕ ਖੜੇ ਨੇ, ਮੈਂ ਸਵਾਲ ਲੋਕਾਂ ਤੋਂ ਵੀ ਪੁੱਛਣਾ ਚਾਹਾਂਗਾ। ਤੁਸੀਂ ਤੁਹਾਡੇ ਮਾਧਿਅਮ ਦੇ ਜ਼ਰੀਏ ਮੈਂ ਸਵਾਲ ਇਹ ਪੁੱਛਣਾ ਚਾਹਾਂਗਾ ਕਿ ਲੋਕ ਕਿੰਨੇ ਕੁ ਜਾਗਰੂਕ ਨੇ ਟ੍ਰੈਫਿਕ ਦੀ ਸਮੱਸਿਆ? ਆਪਾਂ ਤਾਂ ਰੇਹੜੀ ਵਾਲਿਆਂ ਦੀ ਗੱਲ ਕਰ ਰਹੇ ਹਾਂ ਕਿ ਰੇਹੜੀਆਂ ਵਾਲਿਆਂ ਦੇ ਨਾਲ ਜੋ ਇਹ ਟ੍ਰੈਫਿਕ ਦੀ ਸਮੱਸਿਆ ਹੁੰਦੀ ਹੈ, ਹੋਰ ਕੀ ਟ੍ਰੈਫਿਕ ਦੀ ਸਮੱਸਿਆ ਦੇ ਕਾਰਨ ਨੇ, ਅਤੇ ਲੋਕ ਕਿੰਨੇ ਕੁ ਜਾਗਰੂਕ ਨੇ? ਲੋਕ ਕੀ ਮੰਨਦੇ ਨੇ ਕਿ ਸਾਡੀ ਵੀ ਕਿਤੇ ਗਲਤੀ ਹੈ, ਕਿਉਂਕਿ ਰੈੱਡ ਲਾਈਟ ਹੋਈ ਹੁੰਦੀ ਹੈ ਤਾਂ ਲੋਕ ਆਪਣੇ ਵਾਹਨ ਜੋ ਹੈ ਰੈੱਡ ਲਾਈਟ ਦੇ ਵਿੱਚੋਂ ਕ੍ਰੋਸ ਕਰਦੇ ਹੋਏ ਦਿਖਾਈ ਦਿੰਦੇ ਨੇ ਅਤੇ ਕਿਤੇ ਨਾ ਕਿਤੇ ਹਾਦਸੇ ਦਾ ਸ਼ਿਕਾਰ ਵੀ ਹੁੰਦੇ ਨੇ ਜੀ। ਸੰਜੀਵ ਜੀ, ਆਮ ਤੌਰ ਦੇ ਉੱਤੇ ਇਹ ਮੰਨਿਆ ਜਾਂਦਾ ਵੀ ਜਿੱਥੇ ਰੇਹੜੀਆਂ ਵਾਲੇ ਹੁੰਦੇ ਨੇ ਉੱਥੇ ਹੀ ਟ੍ਰੈਫਿਕ ਦੀ ਸਮੱਸਿਆ ਆਉਂਦੀ ਹੈ, ਲੇਕਿਨ ਆਮ ਜਿਹੜਾ ਹੈਗਾ ਟ੍ਰੈਫਿਕ ਦੇ ਵਿੱਚ ਲੋਕ ਆਪਦੀ ਰੈੱਡ ਲਾਈਟ ਹੈ ਜਾਂ ਰੋਂਗ ਪਾਰਕਿੰਗ ਕਰਕੇ ਜਾਂ ਰੋਂਗ ਚੱਲ ਕੇ ਵੀ ਟ੍ਰੈਫਿਕ ਦੀ ਜਿਹੜੀ ਸਮੱਸਿਆ ਪੈਦਾ ਕਰਦੇ ਨੇ, ਕੀ ਕਹਿਣਾ ਚਾਹੋਗੇ? ਜੀ, ਜਿੱਥੇ ਤੱਕ ਆਪਾਂ ਮਾਨਸਾ ਦੀ ਗੱਲ ਕਰੀਏ, ਜ਼ਿਆਦਾ ਜਿਹੜੀ ਇੱਥੇ ਸਮੱਸਿਆ ਉਹ ਰੇਹੜੀਆਂ ਦੇ ਲੱਗਣ ਕਾਰਨ ਹੀ ਹੁੰਦੀ ਹੈ, ਟ੍ਰੈਫਿਕ ਦੀ ਅਦਰਵਾਈਜ਼ ਇੱਥੇ ਕੋਈ ਜ਼ਿਆਦਾ ਪ੍ਰੋਬਲਮ ਨਹੀਂ ਹੈ। ਕਿਉਂਕਿ ਜੇ ਰੇਲਵੇ ਲਾਈਟਾਂ ਦੀ ਗੱਲ ਕਰਦੇ ਹਾਂ ਤਾਂ ਸਿਰਫ ਇੱਕੋ ਹੀ ਚੌਂਕ ਹੈ ਜਿਹੜਾ ਲਾਈਟਾਂ ਲੱਗੀਆਂ ਹੋਈਆਂ, ਉੱਥੇ ਟ੍ਰੈਫਿਕ ਪੁਲਿਸ ਜਿਹੜੀ ਲੱਗੀ ਹੁੰਦੀ ਹੈ ਤਾਂ ਉੱਥੇ ਕੋਈ ਟ੍ਰੈਫਿਕ ਦੇ ਨਿਯਮਾਂ ਦੀ ਉਲੰਘਣਾ ਨਹੀਂ ਹੁੰਦੀ। ਜੇਕਰ ਆਪਾਂ ਗੱਲ ਕਰੀਏ ਰੇਹੜੀਆਂ ਲੱਗਣ ਦੀ, ਵੀ ਰੇਹੜੀਆਂ ਜਿਸ ਥਾਂ 'ਤੇ ਹੁਣ ਸਰਕਾਰ ਇਹਨਾਂ ਨੂੰ ਭੇਜਣਾ ਚਾਹੁੰਦੀ ਹੈ ਉਹ ਬੜਾ ਅਪਰੋਚੇਬਲ ਜਗ੍ਹਾ ਹੈਗੀ ਹੈ, ਕੋਈ ਜ਼ਿਆਦਾ ਦੂਰ ਨਹੀਂ ਹੈ, ਸਿਰਫ ਜਿਵੇਂ ਕਿ ਪਹਿਲਾਂ ਦੱਸਿਆ ਵੀ 500 ਤੋਂ 1000 ਮੀਟਰ ਦੇ ਵਿੱਚ ਹੈ। ਉੱਥੇ ਜਾ ਕੇ ਬੜੇ ਸੌਖੇ ਢੰਗ ਨਾਲ, ਵਧੀਆ ਢੰਗ ਦੇ ਨਾਲ, ਸਾਫ਼ ਸੁਥਰੀ ਜਗ੍ਹਾ ਉਹ, ਪੂਰੀ ਖੁੱਲ੍ਹੀ ਵੈਂਟੀਲੇਟਰ, ਮਤਲਬ ਪ੍ਰੋਪਰਲੀ ਵੈਂਟੀਲੇਸ਼ਨ ਹੈਗੀ ਉੱਥੇ, ਉੱਥੇ ਰੇਹੜੀਆਂ ਸ਼ਿਫਟ ਹੋ ਸਕਦੀਆਂ ਅਤੇ ਲੋਕਾਂ ਨੂੰ ਬੜੀ ਆਸਾਨੀ ਹੋ ਸਕਦੀ ਹੈ ਉੱਥੇ ਜੀ। ਪਰ ਹੁਣ ਜਿਸ ਤਰ੍ਹਾਂ ਤੁਸੀਂ ਸੁਣਿਆ ਇਹਨਾਂ ਦਾ ਕਹਿਣਾ ਵੀ ਜਿਹੜੀ ਮੇਨ ਸਮੱਸਿਆ ਉਹ ਰੇਹੜੀਆਂ ਵਾਲਿਆਂ ਦੀ ਨਹੀਂ ਹੋਈ ਹੈ, ਕਿਉਂਕਿ ਇੱਥੇ ਟ੍ਰੈਫਿਕ ਪੁਲਿਸ ਦੀ ਵੀ ਜਿਹੜੀ ਤੈਨਾਤੀ ਚੌਂਕਾਂ ਦੇ ਵਿੱਚ ਕੀਤੀ ਹੋਈ ਹੈ ਉਹਦੇ ਕਰਕੇ ਕੋਈ ਜ਼ਿਆਦਾ ਸਮੱਸਿਆ ਟ੍ਰੈਫਿਕ ਦੀ ਨਹੀਂ ਆਉਂਦੀ, ਕਿਉਂਕਿ ਜੇ ਰੈੱਡ ਲਾਈਟਾਂ ਦੀ ਗੱਲ ਕੀਤੀ ਜਾਵੇ ਤਾਂ ਸਿਰਫ ਇੱਕੋ ਹੀ ਚੌਂਕ ਹੈ ਜਿਹੜਾ ਸ਼ਹਿਰ ਦੇ ਬਾਹਰ ਹੈ ਜੀ। ਪਰ ਵਿਨੋਦ, ਜੇਕਰ ਗੱਲ ਕੀਤੀ ਜਾਵੇ ਹੋਰ ਮੁੱਦਿਆਂ ਦੀ, ਤਾਂ ਮਾਨਸਾ 'ਚ ਹੋਰ ਕਿਹੜੇ ਵੱਡੇ ਮੁੱਦੇ ਨੇ ਜਿਨ੍ਹਾਂ ਤੋਂ ਲੈ ਕੇ ਲੋਕ ਪਰੇਸ਼ਾਨ ਨੇ? ਰੇਹੜੀਆਂ ਦਾ ਮੁੱਦਾ ਅਸੀਂ ਦੇਖ ਲਿਆ, ਟ੍ਰੈਫਿਕ ਦੀ ਸਮੱਸਿਆ ਦੇਖ ਲਈ, ਹੋਰ ਕੀ ਹੈ, ਹੋਰ ਕੀ ਮੁੱਦੇ ਨੇ, ਜਾਂ ਕੋਈ ਪਾਣੀ ਦਾ ਮੁੱਦਾ ਹੋਏ ਜਾਂ ਸੜਕਾਂ ਦਾ ਮੁੱਦਾ ਹੋਏ, ਹੋਰ ਕੀ ਲੋਕ ਮਾਨਸਾ ਦੇ ਕੀ ਵਿਕਾਸ ਚਾਹੁੰਦੇ ਨੇ? ਬਿੰਦਰਪਾਲ ਜੀ, ਹੋਰ ਤੁਸੀਂ ਕੀ ਮੰਨਦੇ ਹੋ ਵੀ ਸ਼ਹਿਰ ਦੇ ਵਿੱਚ ਕੀ ਮੁੱਦੇ ਨੇ ਜਿਹਦੇ ਨਾਲ ਸ਼ਹਿਰ ਦਾ ਵਿਕਾਸ ਹੋ ਸਕਦਾ? ਸ਼ਹਿਰ ਦਾ ਵਿਕਾਸ ਤਾਂ ਤਾਂ ਹੀ ਹੋ ਸਕਦਾ ਜੀ ਜੋ ਸਾਹਮਣੇ ਪਾਸੇ ਸਾਡੇ ਰੇਲਵੇ ਸਟੇਸ਼ਨ ਦੀ ਜ
पिछले दिनों के पार्क के उत्ते कई बंद कुचलिया गया वह भी बाहर जाना चाहिए है। दूसरी गल है भी जो रेहड़िया की जगह हैगी बहुत अच्छी जगह है उत्थे उत्थे सारी रेहड़ियां जाना चाहिए लाइटा से और सीवरेज का जरूर इतने आना चाहिए जो स्पैशल है भरती है उसनों घट्टो घट इतों बिल्कुल चार पांच किलोमीटर दूर सद्दा सिंह या नरेंद्रपुरी बहुत जगह पई है इस करके तो बहुत बुरा हाल है। इस करके मैं बेनती करता प्रशासन और केंद्र की सरकार रेलवे भी इसनों घट्टो घट साढ़े को पांच सत्त किलोमीटर जगह बहुत पई है नरेंद्रपुरा और सद्दा सिंह वाला तो इन्हों नहीं उत्थे भर्ती होनी चाहिए। पर जिस तरह तुम सुने इन्होंने बहुत वधिया जी मंग की है शहर के विकास वास्ते है क्योंकि शहर जिहड़ा हैगा उहनूं रेलवे लाइन दो भागां विच वंडदी है उत्ते ही जिहड़ा हैगा रेलवे स्टेशन है रेलवे स्टेशन दे नाल ही जिहड़ी रेलवे की पलेठी बणी बिल्कुल विनोद जी बिल्कुल बहुत बहुत विनोद तुहाडा धन्नवाद तुसीं अहम जानकारी दित्ती ते लोकां दे मसले सानूं सुनवाए ने ते की कुछ मानसा दे लोक किहड़ियां किहड़ियां दिक्कतां तों परेशान ने। हालांकि ट्रैफिक दा जो मुद्दा है वह अहम है रेहड़ी वाले जिन्हां नूं जगह जो है वह हाले तक अलॉट नहीं की गई।